जस्से दे बापू मैं ऐ कहिंदी सी भी आपां हुण मीते दा रिश्ता भी करे दईए उहदी पढ़ाई भी पूरी हो गई ते उमर भी होई पई आ ओ आहो उमर तां इहदी होई हो पई आ बियाली कई वारी उमरों लंघे बंदे दा कम लोट नहीं आउंदा जे एक वारी कम अड़ जे फिर अड़े रहिंदा जे कोई वधिया रिश्ता मिल जाए ना तां वधिया गल आ होर भी जमल छा ठीक हाँ ओ हाँ हाँ भाई आ जा होर भी जमल छा ठीक हाँ हाँ ठीक हाँ भाई होर पर जाई तकड़ियाँ तू हाँ हाँ बूटिया तकड़ियाँ तू सुना मेरी दराणी का की हाल है हाँ ठीक है भी चंगा खांदी आ मारा बोल दी ओ भाई बूटिया अज तड़के तड़के किधर चलिया ਹੁਣ ਤਾਂ ਨਾਲ ਦੇ ਪੰਚਲ ਜਾ ਜੀ ਰਾਮੇ ਅੱਛਾ ਅੱਛਾ ਤੁਸੀਂ ਦੋਨੇ ਜੀ ਬੈਠੇ ਤੇ ਮੈਂ ਆਖਿਆ ਚੱਲ ਭਰਜਾਈ ਦੇ ਹੱਥੀ ਮੈਂ ਆਖਿਆ ਚਾਹ ਪੀ ਚੱਲੀਏ ਉਹ ਤੇਰੀ ਭਰਜਾਈ ਕਿੱਥੇ ਬਣਾਉਂਦੀ ਹੈ ਚਾਹ ਚਾਹ ਤਾਂ ਸਾਡੀ ਨੂੰਹ ਬਣਾਉਂਦੀ ਆ ਬਈ ਆਹੋ ਜਮਲ ਸਿਆ ਕਰਮ ਵਾਲਿਓ ਭਾਈ ਤੁਸੀਂ ਜਿਹੜੀ ਇੰਨੀ ਚੰਗੀ ਬਹੂ ਮਿਲੀ ਆ ਹੋਰ ਭਾਈ ਸੁੱਖ ਸਾਂ ਦਾ ਸਭ ਸੁੱਖ ਸਾਂ ਦਾ ਭਾਈ ਬਸ ਅਸੀਂ ਤਾਂ ਮਿੱਤੇ ਦੇ ਰਿਸ਼ਤੇ ਦੀ ਗੱਲ ਕਰ ਰਹੇ ਸੀ भी मिल जे कोई बढ़िया रिश्ता एने तू आ गया बेबूटिया तू तुरदा फिरदा रहना कोई चंगे घराने दी कुड़ी होई ता सानू दस पाई असी भी मीते दा ब्याह करना ले पर जाई तुही गल करो कुड़ी दा है गया मेरी निगाह च उन्होंने परसों ही कहा मैनू हले भी कोई मुंडा होया दसी ले दस अजे गल हुई आ अजे ते हम ही भरती जैमल शाह हां कुड़ी बहुत सियानी आ अच्छा ਪੜ੍ਹੀ ਲਿਖੀ ਵੀ ਆ ਬਾਕੀ ਤੁਹਾਨੂੰ ਪਤਾ ਹੀ ਆ ਜਾਂ ਰਾਹ ਪੈ ਜਾਣੀ ਹੈ ਜਾਂ ਬਾਹ ਪੈ ਜਾਣੀ ਹੈ ਚੱਲ ਕੋਈ ਨਾ ਤੂੰ ਗੱਲ ਤੋਰ ਕੇ ਦੇਖ ਉਹਨਾਂ ਨਾਲ ਜੇ ਗੱਲ ਬਣਦੀ ਦਿਖੀ ਨਾ ਆਪਾਂ ਅੱਗੇ ਗੱਲ ਚਲਾ ਲਾਂਗੇ ਚੱਲ ਠੀਕ ਆ ਫਿਰ ਮੈਂ ਤਾਂ ਜਾਣਾ ਹੀ ਆ ਫਿਰ ਆਰਾਮੇ ਨਾਲ ਉਹਨਾਂ ਪਿੰਡ ਵੀ ਜਾ ਆਊਂਗਾ ਬਾਕੀ ਗੱਲ ਕਰਕੇ ਸਾਨੂੰ ਫੋਨ ਕਰ ਦੇਈਂ ਜਿਵੇਂ ਵੀ ਗੱਲ ਹੋਊਂਗੀ ਸਾਨੂੰ ਦੱਸ ਦੇਈਂ ਹਾਂ ਪਰ ਜਾਈ ਟੈਨਸ਼ਨ ਨਾ ਲਓ ਤੁਸੀਂ ਇਹਦਾ ਸਮਝੋ ਹੋ ਗਿਆ चल चंगा पर मैं चल दा ओ बह जा चाह ता पी के जाई छिंदो तीए छिंदो आ तेरा बूटा चाचा आया चाह ले आई असी चाय पीन लगे सी उत्तो तू आ गया चाचा जी मत्था टेक दिया जीऊं दी रे बहू आलो चाह आलो डैडी जी ਉਹ ਹੋਰ ਭਾਈ ਬੁੱਟਿਆ ਫਸਲ ਠੀਕ ਹੈ ਤੇਰੀ ਹਾਂ ਹਾਂ ਫਸਲ ਤਾਂ ਬਹੁਤ ਵਧੀਆ ਜੇ ਰੱਬ ਨੇ ਸਾਥ ਦਿੱਤਾ ਨਾ ਲੈਣਾ ਦੇਣਾ ਸਾਰਾ ਉੱਤਰ ਜੂ ਉਹ ਇਹ ਤਾਂ ਭਾਈ ਚੱਲਦਾ ਹੀ ਰਹਿੰਦਾ ਜ਼ਿਮੀਂਦਾਰ ਦਾ ਲੈਣਾ ਦੇਣਾ ਤਾਂ ਉਹਦੇ ਨਾਲ ਹੀ ਜਾਂਦਾ ਹੈ ਹਾਂ ਚਲੋ ਚੰਗਾ ਭਾਈ ਮੈਂ ਗੱਲ ਕਰਕੇ ਨਾ ਫੋਨ ਕਰਕੇ ਦੱਸ ਦਾਂਗਾ ਚੱਲ ਠੀਕ ਆ ਬੁੱਟਿਆ ਯਾਦ ਰੱਖੀ ਦੱਸ ਦੇਈ ਸਾਨੂੰ चलो ठीक है चंगा सत श्री अकाल भाई याद रखी बूटिया हां हां पर जाई दस दूंगा चल ठीक है गौर रखी है याद ना फोन कर दई हां फोन कर दूं पर जाई हाय जी देखी किन्ने भागा वाला दिन आपा आज ही मीते दे ब्याह दी गल तोरी आज ही बढ़िया रिश्ता आ गया सही कहनी है दिन तो सच्चो कर्म वाला चढ़या अज आगे जो वाहेगुरु करेगा ठीक ही करेगा बस टब्बर बढ़िया मिल जाए चंगे घराने दी मिल जाए जिमें अपनी बड़ी बहू आ सही कहनी है चलो जो करमा जो हो देखी मैनू तो भोरा नहीं काम करन दिंदी भज्जी फिरदी कदी इधर कदी इधर मैनू तो किसी काम नू हाथ ही नहीं लाउण दिंदी चंगे घराने का यही फर्क होंदा वो सियाने कहिंदे ने ना कुड़ी घराने दी ते बलद लाने दा है बड़ी बहू तां निरी मेरे ते आ काम करने नू और रहण दे तू बड़ी बहू तां निरी मेरे ते आ काम करने नू ओ छिंदो मैनू भी लिया दे कप चाह दा लियानी आ आलो चाह पी लो ना मैं की कहती सी
आ बेबे बापू ना मीते दे व्याह दियां गल्लां करी जांदे सी। जे रिश्ता पक्का हो गया ना मैं तां वधिया सूट लेना पूरा 4-450 वाला। ओ कमलीए ओ मैं तां तैनूं 4,500 वाला सूट दवाउण नूं फिरदा ते तू 450 ते अड़ी खड़ी है। हां सच्ची सच्ची चल लै दियो फिर तुसीं मैनूं नाले मैनूं इक HMT दी घड़ी लै दियो। ओ घड़ी तू की करनी है ओ कमलीए ओ टाइम तां तैनूं देखणा नहीं आउंदा। ले जरूरी तां नहीं सुइंगां वाली घड़ी लै के देनी नंबरां वाली लै दी नंबर तो मैनूं देखणे आउंदे ही हां आपे देख लिया करूंगी। 1 बज गया 2 बज गए ए ठीक तू मेरे नाल शहर चली जो भी लेना ले ली। नाले सच आ पर्स भी लेके आना मैं एक ते नाले सच आ सुरखी पाउडर जो खत्म हो गया मेरा वो लेना। ओ चंगा बाबा जो लेना तू ले ली। तू ब्याह दियां पहली तैयारियां खिंची फिरदियां हाले बचोला कुड़ी वाले दे घरे पहुंचया पता ही ना। होर भाई बूटा सा की हाल चाल है होर घर परिवार ठीक है। हाँ सारा भाई सारे बढ़िया ने। मैं जरूरी काम आया थी एक। हाँ दस की काम आया सी। तू मैंने जिंदी वास्ते कहा थी ना भी कोई रिश्ता देखी मुंडे वाले बहुत साऊल है वो मुंडे की माँ तो कहते जमी गहू आ। देखी चाचा मुंडे का प्यो कि ठठा तो नहीं बन गया जे सस गहू है तो। ओ ना ना कुरिए अपने होने वाले सस सहुरे इदा नहीं कहा करते मुंडा भी बहुत साऊ आ पढ़िया लिखा भी आ तो उन्होंने बड़ी बहू ओदा तो कहना ही की आ पता नहीं लगता भी घर च है कि नहीं है। मैं तो कहना बेंत सा जे अपनी कुड़िया रिश्ता हो जाए ना मेरी गरंटी आ कुड़ी सारी जिंदगी राज करूगी। आ तो वधिया गल है बूटा सिया जे तैनू ठीक लगता कोई गल नहीं तेरी तसली चाहिए है जिंदी तेरी धियाँ बरदगी है जिथे मर्जी करा दी अभी तो तेरे ते छड़ती तेरी तसली होनी चाहिए है। ना तू केड़ा बगाना बुटिया इन्ने चिर का तो अपना मिल वर्तन है जे तू कुड़ी का रिश्ता कराएगा देख के ही कराएगा ना इन्ना तो यकीन है सानू तेरे ते। बस ठीक है फिर जे छोटे वालों हाँ फिर मैं देखा दिखाई का टाइम रख लाँगा। हाँ साढ़े वालों तो हाँ ही है जे तू इन्नी जिम्मेवारी लैना है फिर असी ना कादे वास्ते करांगे। चलो ठीक है फिर मैं चल दांगा मुंडे वालों नाल गल करके दस दांगा देख दिखाई दा कर लैने आ। ओ चाह तो पी जा भाई। चाह तो फिर उस नहीं पीवांगे लड्डू नाल। चल ठीक है फिर। चल ठीक है सत श्री अकाल। सत श्री अकाल। हाँ हाँ वधिया गल्ला पुटिया आपां ऐ करदे आ आंदे बुधवार दा रख लैने दिन नाले बुद्ध कम सुध नाले तेन एक होर गल दसा ओ मेरा भी टाका तेरी भरजाई नाल बुधवार नूं फिट होया सी आ ओ मुकौल करदा ओ नहीं नहीं तेनूं नहीं कहता कुछ। हाँ साडी आपसी गल थी कोई। चल ठीक है फिर मैं कुड़ी वालों नूं कह दिंदा भी तैयारी कर लो भाई बाकी तो तेनूं भाई पता ही है पुटिया सानू लैना देना तो कख नहीं सानू तो कुड़ी चाहीदी आ बस घराने की होवे बंदे बरतन वाले होण कुड़ी यही जी होवे जिहड़ी आएगा इहदा सत्कार करे जिवें साडी बड़ी बहू करदी आ। बिलकुल सही आ कुड़ी दा भावें अगले तीन कपड़ां दे तोड़ देना है ना ठीक है। हाँ जमल सिंह जिन्ने अगले पुजदे छपदे लगे अन्ना तो अपना करन गई आपां मूंह नहीं कहिंदे हैगे बाकी पता की चक्कर आ अपने धी पुत नूं हर कोई दिंदा ही आ बाकी बुधवार नूं पक्का रखियो। ओ साडे कन्नी तो जमा पक्का मैं मुंडे नूं भी कह देना मुंडा नूं कह देना भी तैयारी रखियो सोचे लो पक्का ना। हाँ हाँ चल ठीक है तू सुनेहा ला दे। चंगा सत श्री अकाल। हाँ सत श्री अकाल। की कहंदा जी बूटा कहना की है उन्हें आप आंदे बुधवार चलना कुड़ी वाले तुसी तैयारी करो बस। मीते ओ जसे उरे आओ भाई। हाँ बापू की गल ओ भाई दसा दसो खुशी दी गल है। हाँ आंदे बुधवार आपां मीते वास्ते कुड़ी देखने जाना तुसी ऐ करो तुसी जो भी कपड़ा लीड़ा लेना शहरों जाके लियाओ भाई नाले शिंदो नूं भी सूट दवा ले आई ओनू भी नाले ले जाई। हाँ जेड़ा कुछ लेना होगा वह भी ले लूगी। हाँ फिर तो बापू बहुत बहुत बधाइयां हो गया भाई बधाइयां भी मीते तेनू
ਕੁੜੀ ਵੀ ਚੰਗੇ ਘਰਾਣੇ ਦੀ ਆ। ਅਸੀਂ ਤਾਂ ਕਹਿਤਾ ਵੀ ਭਾਵੇਂ ਤਿੰਨਾਂ ਕੱਪੜਿਆਂ ਚ ਤੋਰ ਦੋ। ਚੰਗਾ ਬੇਬੇ, ਮੈਂ ਕਹਿੰਦਾ ਮੈਂ ਮੀਤੇ ਨੂੰ ਵੀ ਨਾਲੇ ਲੈ ਜਾਊਂਗਾ, ਇਹਨੂੰ ਵੀ ਕੱਪੜੇ ਦਵਾ ਦੇਣਾ, ਉਹ ਫਿਰ ਵੀ ਲਾੜਾ ਬਣਨਾ ਮੇਰੇ ਭਰਾ ਨੇ। ਵੀਰੇ ਮੈਂ ਤਾਂ ਕੋਟ ਪੈਂਟ ਲਊਂਗਾ। ਉਹ ਕੋਟ ਪੈਂਟ ਤੈਨੂੰ ਵਿਆਹ ਨੂੰ ਦਵਾਵਾਂਗੇ, ਅਜੇ ਤਾਂ ਤੈਨੂੰ ਪੈਂਟ ਕਿਵੇਂ ਦਵਾ ਦਿੰਦੇ ਆ, ਉਹ ਅਜੇ ਤਾਂ ਆਪਾਂ ਦੇਖ ਦਿਖਾਈ ਕਰਨ ਜਾਣਾ ਕਿ ਨਹੀਂ। ਚੱਲ ਠੀਕ ਹੈ ਵੀਰੇ। ਉਹ ਬਾਪੂ ਹਾਂ, ਤੇਰੇ ਵੀ ਕੱਪੜੇ ਜੇ ਘਸੇ ਪਏ ਨੇ, ਮੈਂ ਕਹਿੰਦਾ ਇਹ ਕੁੜਤਾ ਪਜਾਮਾ ਤੇਰੇ ਵਾਸਤੇ ਵੀ ਲੈ ਜਾਵਾਂ। ਉਹ ਨਾ ਨਾ ਬਾਈ, ਕੁੜਤਾ ਪਜਾਮਾ ਨਹੀਂ, ਮੇਰੇ ਵਾਸਤੇ ਤਾਂ ਕੁੜਤਾ ਚਾਦਰਾ ਹੀ ਲਈ, ਪਜਾਮਾ ਤਾਂ ਨਾ ਗਿੱਟਿਆਂ ਜਿਹੇ ਫਸੀ ਜਾਂਦਾ। ਹੋਰ ਚੱਲ ਠੀਕ ਆ, ਤੇਰੇ ਵਾਸਤੇ ਕੁੜਤਾ ਪਜਾਮਾ, ਇੱਕ ਸੂਟ ਬੇਬੇ ਵਾਸਤੇ, ਠੀਕ ਆ, ਤੇ ਅਸੀਂ ਕੱਲ ਨੂੰ ਚੱਲਦੇ ਹਾਂ। ਬਸ ਠੀਕ ਆ, ਚੱਲ ਵੀ ਮਿੱਤਿਆ, ਚੱਲ ਵੀ ਕਰੀਏ ਕੰਮ। ਜਿੱਦਣ ਮੈਨੂੰ ਵਿਆਹਣ ਆਇਆ ਸੀ ਉਦੋਂ ਤਾਂ ਪਜਾਮਾ ਕੁੜਤਾ ਪਾਇਆ ਸੀ, ਉਦੋਂ ਨਹੀਂ ਸੀ ਗਿੱਟਿਆਂ 'ਚ ਫਸਦਾ। ਓਏ ਉਹਦਾ ਪਿੰਡ ਦੇ ਨਾਈ ਨੇ ਪਵਾਤਾ ਸੀ ਮੈਨੂੰ ਵੀ ਵਿਆਹ 'ਚ ਤਾਂ ਕੁੜਤਾ ਪਜਾਮਾ ਹੀ ਪਾਉਣਾ ਪਊ, ਨਹੀਂ ਮੈਂ ਤਾਂ ਕੁੜਤੇ ਚਾਦਰ ਹੀ ਪਾਉਣਾ, ਹਵਾ ਲੱਗਦੀ ਰਹਿੰਦੀ ਆ। ਹਾਂ ਹਾਂ ਬੰਤ ਸਿਆਂ, ਮੁੰਡਿਆਂ ਨੂੰ ਤਾਂ ਮੈਂ ਬੁੱਧਵਾਰ ਦਾ ਪੱਕਾ ਕਰਤਾ, ਤੁਸੀਂ ਆਪਣੀ ਤਿਆਰੀ ਰੱਖਿਓ। ਬਸ ਠੀਕ ਆ ਬੂਟਾ ਸਿਆਂ, ਅਸੀਂ ਬੁੱਧਵਾਰ ਦੀ ਤਿਆਰੀ ਰੱਖਾਂਗੇ। ਲਾਲਾ ਜੀ ਜਿੰਦੀ ਨੂੰ ਕਹੀ, ਮੇਰੀਆਂ ਧੀਆਂ ਵਰਗੀ ਆ ਉਹਦੇ ਲਈ ਮਾਰਾ ਥੋੜ੍ਹੀ ਸੋਚੂੰਗਾ ਮੈਂ। ਤੂੰ ਐਂ ਕਰੀ ਬੂਟਾ ਸਿਆਂ, ਮੁੰਡੇ ਵਾਲਿਆਂ ਨੂੰ ਕਹਿ ਦੇ ਬੁੱਧਵਾਰ ਨੂੰ ਆ ਜਾਣਗੇ, ਸਾਡੇ ਵੱਲੋਂ ਫੁੱਲ ਤਿਆਰੀ ਹੈ, ਆਪਣਾ ਦੇਖ ਦਿਖਾਈ ਕਰ ਜਾਣਗੇ, ਜਿਵੇਂ ਅੱਗੇ ਗੱਲ ਹੋਊਗੀ ਫਿਰ ਆਪਾਂ ਕਰ ਲਾਂਗੇ। ਚੱਲ ਚੰਗਾ, ਸਤਿ ਸ਼੍ਰੀ ਅਕਾਲ, ਨਾਲੇ ਟਾਈਮ ਨਾਲ ਪਹੁੰਚ ਜਿਓ। ਹਾਂ ਹਾਂ, ਫਿਕਰ ਨਾ ਕਰੋ, ਅਸੀਂ ਟਾਈਮ ਨਾਲ ਪਹੁੰਚ ਜਾਂਗੇ। ਹਾਂ ਹਾਂ, ਤੁਸੀਂ ਆ ਜਿਓ ਪੱਕਾ। ਹਾਂ ਠੀਕ ਆ, ਸਤਿ ਸ਼੍ਰੀ ਅਕਾਲ। ਉਹ ਜਿੰਦੀ ਦੀ ਬੇਬੇ, ਬੁੱਧਵਾਰ ਨੂੰ ਆਉਣਾ ਉਹਨਾਂ ਨੇ, ਆਪਣਾ ਕੱਪੜਾ ਲੀੜਾ ਤਿਆਰੀ ਵਿਆਰੀ ਸਭ ਕਰ ਲਓ। ਕਿਉਂ ਭੈਣੇ, ਮੇਰਾ ਤਿਉਹਾਰ ਪਸੰਦ ਆ ਤੈਨੂੰ? ਹਾਂਜੀ। ਵੇ ਤਿਉਹਾਰਾ, ਹੁਣ ਤੂੰ ਦੇਖ ਲਾ ਕੁੜੀ ਪਸੰਦ ਆ ਕਿ ਨਹੀਂ, ਹੋਰ ਨਾ ਘਰੇ ਜਾ ਕੇ ਸਾਨੂੰ ਗਾਲਾਂ ਕੱਢੀ ਜਾਈ, ਮੈਨੂੰ ਤਾਂ ਚੱਜ ਨਾਲ ਦਿਖਾਈ ਨੀ ਕੁੜੀ। ਭਾਬੀ ਤੂੰ ਪਸੰਦ ਕਰ ਲਾ, ਮੈਨੂੰ ਪਸੰਦ ਆ। ਬਸ ਫਿਰ ਮੈਨੂੰ ਤਾਂ ਪਸੰਦ ਆ। ਤਜਿੰਦਰ, ਪਸੰਦ ਆ ਤੈਨੂੰ ਮੁੰਡਾ? ਹਾਂ ਬੇਬੇ, ਪਸੰਦ ਆ ਮੈਨੂੰ। ਉਹ ਕਿਉਂ ਮੀਤਿਆ, ਠੀਕ ਆ ਫਿਰ? ਠੀਕ ਆ, ਦੇਖ ਲਾ ਭਾਈ, ਕੱਲ ਨੂੰ ਅਮਰ ਆਉਂਦੇ ਕੋਈ, ਤੂੰ ਵੀ ਪੁੱਛ ਲਾ। ਮੈਂ ਕੀ ਪੁੱਛਣਾ ਜੀ, ਪੁੱਛਦਾ ਸੀ ਮੁੰਡੇ ਨੂੰ ਮੁੰਡਾ ਪਸੰਦ ਹੈ, ਮੁੰਡੇ ਨੂੰ ਕੁੜੀ ਪਸੰਦ ਆ, ਜਦ ਮੀਆਂ ਬੀਬੀ ਰਾਜੀ ਤੋਂ ਕਿਆ ਕਰੇਗਾ ਕਾਜੀ। ਲੋ ਜੀ, ਮੁਬਾਰਕਾਂ ਹੋਣ ਦੋਨੇ ਪਰਿਵਾਰਾਂ ਨੂੰ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਮੈਂ ਤਾਂ ਕਹਿੰਦਾ ਬੰਸਿਆ, ਜੇ ਅੱਜੇ ਕੰਮ ਨਿਬੜ ਜਾਣਾ, ਇਹਦੇ ਵਰਗੀ ਰੀਸ ਨਹੀਂ, ਲੋਕ ਤਾਂ ਐਵੇਂ ਵਿਆਹਾਂ 'ਤੇ ਵਾਧੂ ਖਰਚਾ ਕਰੀ ਜਾਂਦੇ ਨੇ, ਉਈਂ ਗਰਜਾਈ ਹੋਈ ਜਾਂਦੇ ਨੇ, ਨਾਲੇ ਲੋਕ ਖਾ ਕੇ ਕਿਲੋ ਕਿਲੋ ਪਕੌੜੇ, ਬਾਅਦ 'ਚ ਕਹਿਣਗੇ ਗੋਭੀ ਕੱਚੀ ਤੀ, ਹਲਵਾਈ ਮਾੜਾ ਕਰਿਆ ਦੀ ਕੁੜੀ ਵਾਲਿਆਂ ਨੇ। ਗੱਲ ਤਾਂ ਸਹੀ ਹੈ ਸਰਦਾਰ ਸਾਹਿਬ, ਲੋਕਾਂ ਨੂੰ ਤਾਂ ਰੱਬ ਵੀ ਨਹੀਂ ਖੁਸ਼ ਕਰ ਸਕਦਾ, ਇਹ ਤਾਂ ਚੰਗੀ ਭਲੀ ਚੀਜ਼ 'ਚ ਨੁਕਸ ਕੱਢ ਦਿੰਦੇ ਹੈ। ਬਾਕੀ ਆਹ ਗੱਲ ਪੱਕੀ ਹੈ, ਤੁਸੀਂ ਕਰਜ਼ਾਈ ਨਾ ਹੋ ਨਾ ਅਸੀਂ ਕਰਜ਼ਾਈ ਹੋਈਏ, ਦੋਨਾਂ ਧਿਰਾਂ ਦੇ ਪੈਸੇ ਵੱਧ ਜਾਣਗੇ। ਇਹੋ ਹੀ ਦੋ ਪੈਸੇ ਜਵਾਕਾਂ ਦੇ ਕੰਮ ਆ ਜਾਣਗੇ, ਜਿਹੜਾ ਇਹਨੀ ਕੋ ਆਪਣਾ ਕੁਛ ਲੈਣਾ ਹੋਇਆ ਉਹ ਆਪੇ ਲਈ ਜਾਣਗੇ। ਇਹ ਵੀ ਠੀਕ ਆ। ਸਰਦਾਰ ਸਾਹਿਬ ਇੱਕ ਬੇਨਤੀ ਕਰਨੀ ਸੀ, ਜਿੰਦਰ ਹਾਲੇ ਨਿਆਣੀ ਹੈ, ਜੇ ਕੋਈ ਗਲਤੀ ਕਰਦੇ ਨਾ ਇਹਨੂੰ ਪਿਆਰ ਨਾਲ ਆਪਣੀ ਧੀ ਸਮਝ ਕੇ ਸਮਝਾ ਦੇਣਾ, ਅਸੀਂ ਬੜੇ ਲਾਡਾਂ ਨਾਲ ਪਾਲੀ ਹੈ। ਦੇਖੋ ਸਰਦਾਰ ਸਾਹਿਬ, ਇਸ ਗੱਲੋਂ ਤੁਹਾਨੂੰ ਕਦੇ ਅਲਾਮਾ ਨਹੀਂ ਆਊਗਾ, ਆਹ ਬੜੀ ਬਹੂ ਬੈਠੀ ਆ, ਇਹਨੂੰ ਪੁੱਛ ਲਓ ਭਾਵੇਂ ਅਸੀਂ ਇਹਨੂੰ ਧੀਆਂ ਵਾਂਗੂ ਰੱਖਿਆ, ਪੂਰਾ ਫਰਕ ਨਹੀਂ ਸਮਝਿਆ। ਬਸ ਠੀਕ ਹੈ ਜੀ, ਸਾਨੂੰ ਤਾਂ ਤੁਹਾਡੀ ਗੱਲ ਬਹੁਤ ਵਧੀਆ ਲੱਗੀ। ਭਰਾ ਜੀ, ਆ ਸਾਰਾ ਕੁਛ ਇਹਨਾਂ ਬੱਚਿਆਂ ਦਾ ਹੀ ਆ, ਜੇ ਗਵਾਉਣਗੇ ਉਹ ਵੀ ਆਪਣਾ ਗਵਾਉਣਗੇ, ਜੇ ਬਣਾਉਣਗੇ ਤਾਂ ਵੀ ਆਪਣਾ ਹੀ ਬਣਾਉਣਗੇ। ਅੱਛਾ, ਜੇ ਹੁਣ ਪੱਕ ਠੱਕ ਹੋਏ ਗਈ ਫਿਰ ਸ਼ੁਭ ਕੰਮ ਵਿੱਚ ਦੇਰੀ ਕਾਹਦੀ, ਤੁਸੀਂ ਕੁੜੀ ਨੂੰ ਕਰੋ ਤਿਆਰ ਅਤੇ ਆਪਾਂ ਚੁੰਨੀ ਚੜਾਵਾ ਕਰਕੇ ਅੱਜ ਨਿਬੇੜ ਦਿੰਦੇ। ਆ ਜਾਓ ਭਰਾ ਜੀ, ਚਾਹ ਪਾਣੀ ਤਿਆਰ ਆ ਉੱਧਰ, ਪਹਿਲਾਂ ਚਾਹ ਪਾਣੀ ਸਕਦੇ ਹਾਂ ਫਿਰ ਬਾਕੀ ਕੰਮ ਕਰਦੇ। ਨਹੀਂ ਬਾਈ, ਪਹਿਲਾਂ ਆਪਾਂ ਸ਼ਗਨ ਦਾ ਕੰਮ ਨਿਬੇੜ ਲਈਏ, ਉਹ ਤੋਂ ਬਾਅਦ ਚਾਹ ਪਾਣੀ ਪੀਂਦੇ ਹਾਂ। ਚਲੋ ਦੋ ਕੁੜੀ ਦੇ ਸਿਰ 'ਤੇ ਚੁੰਨੀ ਲੈ, ਆ ਜਾ ਬੇਬੇ ਇੱਧਰ, ਸ਼ਗਨ ਇੱਧਰ ਆ ਜਾ, ਜੱਸੇ ਲੈ ਭੈਣੇ ਉਰੇ ਬੈਠ। ਲੈ ਸ਼ਿੰਦੋ ਇੱਧਰੋਂ ਫੜ। ਓਹੋ ਬੇਬੇ, ਘੰਟ ਕਾਹਤੋਂ ਕੱਢੀ ਜਾਂਦੀ ਆ, ਕੁੜੀ ਦਾ ਮੂੰਹ ਤਾਂ ਦਿਸਣ ਦੇ। ਬੇ ਜੱਸਿਆ, ਆ ਮੋਬਾਈਲ 'ਤੇ ਫੋਟੋ ਫੁਟੋ ਖਿੱਚ ਲਾ ਸਾਡੀ। ਹਾਂ ਹਾਂ,
ਖਿੱਚਦਾ ਬੇਬੇ ਜਾਨ ਵਰਗੀ ਨੂੰ। ਲੈ ਬੇਬੇ ਸਮਾਈਲ ਕਰ ਥੋੜੀ ਜੀ। ਬੇ ਉਹ ਕੀ ਹੁੰਦੀ ਆ? ਉਹ ਦੰਦ ਕੱਢਣ ਨੂੰ ਕਹਿ ਰਿਹਾ, ਦੰਦ ਕੱਢ। ਚਲੋ ਕਰੋ ਬਹੁ ਨੂੰ ਤਿਆਰ। ਛਿੰਦੋ ਉੱਠ ਮੇਰੀ ਧੀ, ਭੈਣ ਜੀ ਕਰੋ ਕੁੜੀ ਨੂੰ ਤਿਆਰ। ਆ ਜਾ ਬੇਬੇ ਨਾਲ ਹੀ ਆ ਜਾ ਸਾਡੇ। ਵਧਾਈਆਂ ਹੋਣ ਜੀ ਇੱਕ ਵਾਰ ਫੇਰ। ਠੀਕ ਆ, ਆਜੋ ਚਾਹ ਪਾਣੀ ਛਕ ਲਓ। ਚਲੋ ਆਪਾਂ ਚਾਹ ਪਾਣੀ ਪੀਂਦੇ ਹਾਂ। ਚਲੋ ਵੀ ਆਜੋ ਆਜੋ। ਨੀ ਬੀਬਕੇ ਅਲ ਅਮਰੂਦ ਖਾ ਲਾ। ਨੀ ਤੂੰ ਇੰਨੇ ਟਾਈਮ ਦੀ ਕੀ ਕਰੀ ਜਾਂਦੀ ਸੀ? ਆਪਣੇ ਕੋਲ ਦਾ ਬੂਟਾ ਲੱਗਾ, ਆਪਾਂ ਕਦੇ ਦੇਖਿਆ ਹੀ ਨਹੀਂ। ਅਮਰੂਦ ਤਾਂ ਉਹ ਟੀਸੀ ਤੇ ਲੱਗੇ ਪਏ ਸੀ, ਮੈਂ ਤਾਂ ਉੱਥੇ ਤੋੜ ਕੇ ਲਿਆਈ ਆ। ਅੱਛਾ ਜਾ ਖਾ ਕੇ ਅਮਰੂਦ, ਜਿੰਦੀ ਨੂੰ ਬੁਲਾ ਕੇ ਲਿਆ। ਉਹ ਤਾਂ ਕੀ ਕਰਾਉਣਾ, ਸਾਰੀਆਂ ਸ਼ਰੀਕਣੀਆਂ ਆਉਣ ਵਾਲੀਆਂ ਨੇ, ਮਿੱਠੀਆਂ ਰੋਟੀਆਂ ਬਣਵਾਉਣੀਆਂ। ਅੱਛਾ ਸ਼ਗਨ ਹੁੰਦਾ। ਹਾਂ ਮਿੱਠੀਆਂ ਰੋਟੀਆਂ ਮੈਨੂੰ ਤਾਂ ਬਾਲੀਆਂ ਸਵਾਦ ਲੱਗਦੀਆਂ ਬੇਬੇ। ਜੇ ਅੱਜ ਉਹਨੇ ਲਾ ਤਕਣਾ ਮੈਂ ਤਾਂ ਚਾਰ ਪੰਜ ਖਾ ਜੂ। ਚੱਲ ਜਾ ਬੁਲਾ ਕੇ ਲਿਆ। ਮੈਂ ਜਾਂਦੀ ਹਾਂ ਜੀ। ਮੇਰੀ ਗੱਲ ਸੁਣਿਓ, ਮੈਂ ਨਾ ਮਿੱਠਾ ਖਾ ਖਾ ਕੇ ਅੱਕ ਗਈ ਹਾਂ। ਤੁਸੀਂ ਇੱਦਾਂ ਕਰਿਓ, ਅੱਜ ਸ਼ਾਮ ਨੂੰ ਜਦੋਂ ਸ਼ਹਿਰ ਜਾਓਗੇ ਨਾ, ਮੇਰੇ ਲਈ ਨਿਊਡਲ, ਬਰਗਰ, ਮਨਚੂਰੀਅਨ ਮੈਨੂੰ ਬਹੁਤ ਪਸੰਦ ਹੈ, ਮੇਰੇ ਲਈ ਲੈ ਆਉਂਗੇ? ਹਾਂ ਹਾਂ ਲਿਆ ਦੂੰਗਾ। ਉਹ ਫਿੰਗਰ ਜਿਹੜੇ ਕਹਿੰਦੇ ਹੁੰਦੇ ਨੇ ਨਾ ਫ੍ਰੈਂਚ ਫ੍ਰਾਈਜ਼, ਉਹ ਵੀ ਲੈ ਕੇ ਆਇਓ, ਮੈਨੂੰ ਬਹੁਤ ਪਸੰਦ ਹੈ। ਹਾਂ ਬਾਬਾ ਲਿਆ ਦੂੰਗਾ ਤੈਨੂੰ ਪੱਕਾ। ਹਾਏ ਸੱਚੀ? ਹਾਂ ਲਿਆਉਂਗਾ। ਤੁਸੀਂ ਕਿੰਨੇ ਚੰਗੇ ਹੋ ਜਿੰਦਰ। ਹਾਂਜੀ ਦੀਦੀ, ਤੈਨੂੰ ਬੇਬੇ ਬੁਲਾਉਂਦੀ ਆ, ਕੋਈ ਸ਼ਗਨ ਕਰਨਾ ਹੋਣਾ। ਸ਼ਗਨ ਜਾ ਬਾਗ ਜਾ, ਬੇਬੇ ਬੁਲਾਉਂਦੀ ਆ। ਆ ਜਾ। ਆ ਜਾ ਆ ਜਾ। ਲੈ ਬੇਬੇ ਆ ਗਈ ਜਿੰਦਰ ਤਾਂ। ਜਿੰਦਰ ਬੇਬੇ ਮੱਥਾ ਟੇਕਦੀ ਆ। ਰਾਜੀ ਰਹਿ ਧੀਏ, ਨਹਾ ਧੋ ਕੇ ਫਟਾਫਟ ਤਿਆਰ ਹੋ ਜਾ। ਕਿਤੇ ਜਾਣਾ ਬੇਬੇ ਜੀ? ਨਹੀਂ ਜਾਣਾ ਨੀ ਪੁੱਤ, ਮਿੱਠੀਆਂ ਰੋਟੀਆਂ ਬਣਾਉਣੀਆਂ, ਸ਼ਗਨ ਹੁੰਦਾ। ਮਿੱਠੀਆਂ ਰੋਟੀਆਂ? ਹਾਂ ਸ਼ਰੀਕੇ ਵਾਲੀਆਂ ਆਉਣ ਵਾਲੀਆਂ ਨੇ। ਪਰ ਬੇਬੇ ਜੀ ਮੈਂ ਤਾਂ ਕਦੇ ਮਿੱਠੀ ਰੋਟੀ ਬਣਾਈਆਂ ਨੀ ਤੇ ਨਾ ਹੀ ਮੈਨੂੰ ਬਣਾਉਣੀਆਂ ਆਉਂਦੀਆਂ। ਹੋ ਮੈਂ ਮਰ ਜਾ। ਨੀ ਵਿਚੋਲਾ ਤਾਂ ਕਹਿੰਦਾ ਸੀ ਕੁੜੀ ਨੂੰ ਸਾਰਾ ਕੰਮ ਆਉਂਦਾ। ਹਾਂ ਬੇਬੇ ਜੀ ਸੱਚ ਹੀ ਕਿਹਾ ਉਹਨਾਂ ਨੇ, ਬਾਕੀ ਤਾਂ ਮੈਨੂੰ ਸਾਰਾ ਕੁਛ ਆਉਂਦਾ ਪਰ ਮੈਨੂੰ ਮਿੱਠੀਆਂ ਰੋਟੀਆਂ ਨਹੀਂ ਆਉਂਦੀਆਂ ਹੈਗੀਆਂ। ਫੇਰ ਤੈਨੂੰ ਕੀ ਆਉਂਦਾ ਉਹ ਵੀ ਦੱਸ ਦੇ ਭਲਾ। ਬੇਬੇ ਜੀ ਮੈਨੂੰ ਸਾਰਾ ਕੁਛ ਹੀ ਆਉਂਦਾ, ਆ ਵਟਸਐਪ, ਫੇਸਬੁੱਕ, ਮੌਜ, ਇੰਸਟਾਗ੍ਰਾਮ, ਮੇਰੀਆਂ ਤਾਂ ਰੀਲਾਂ ਹੀ ਬਹੁਤ ਫੇਮਸ ਹੋ ਰਹੀਆਂ ਨੇ, ਤੁਸੀਂ ਨਹੀਂ ਦੇਖੀਆਂ? ਆ ਪਤਲੀ ਕਮਰੀਆਂ ਮੋਰੀ, ਆ ਤੁਸੀਂ ਨਹੀਂ ਦੇਖੀ ਰੀਲ ਮੇਰੀ, ਇਹਨੀ ਤਾਂ ਫੇਮਸ ਹੋ ਰਹੀ ਹੈ। ਰੀਲਾਂ ਕੁੜੇ ਕੀ ਹੁੰਦਾ ਜਿੰਦਰ? ਰੀਲਾਂ ਉਹ ਜਿਹੜੀਆਂ ਦਰਜੀ ਜਿਹਾ ਵਰਤਦੇ ਆ। ਓਹ ਰਹੀ ਨਾ ਅਨਪੜ੍ਹ ਦੀ ਅਨਪੜ੍ਹ, ਉਹੀ ਗੱਲਾਂ ਕਰਤੀਆਂ। ਉਹ ਭੈਣੇ ਤੈਨੂੰ ਨੀ ਪਤਾ ਹੈਗਾ, ਅਨਪੜ੍ਹਾਂ ਦੀ ਬਸ ਦੀ ਗੱਲ ਨੀ ਹੈਗੀ, ਨਾਲੇ ਤੁਹਾਡੇ ਟਾਈਮ 'ਚ ਨਹੀਂ ਸੀ ਹੁੰਦਾ ਫੋਨ, ਤੁਹਾਨੂੰ ਕਿੱਥੇ ਪਤਾ ਹੋਣਾ। ਬੇਬੇ ਕਿੱਥੇ, ਇਹ ਨੀ ਕੁਛ ਕਰਨ ਜੋਗੀ ਹੈਗੀ, ਤਾਂ ਰੀਲਾਂ ਰੂਲਾਂ ਨੀ ਬਣਾਊਗੀ ਆਪਦੀਆਂ। ਚੱਲ ਮੱਥਾ ਹੀ ਟੇਕਣਾ, ਰੋਟੀਆਂ ਮੈਂ ਬਣਾ ਦਿੰਦੀ ਹਾਂ, ਹੱਥੇ ਦਾ ਲਵਾ ਦਾਂਗੇ, ਮੱਥਾ ਟੇਕਿਆ ਜਾਊਗਾ। ਓਹੋ ਮੂੰਹ ਬੰਦ ਕਰ ਬੇਬੇ, ਐਵੇਂ ਫਿਕਰ ਜੀ ਕਰੀ ਜਾਂਦੀ ਆ, ਤੇਰੀ ਵੱਡੀ ਨਾ ਹੋਏਗੀ ਆ। ਓ ਤੂੰ ਨਾ ਚਿੰਤਾ ਕਰ, ਓ ਤੂੰ ਜਲਦੀ ਜਲਦੀ ਲਸਣ ਛਿੱਲ ਦੇ। ਲੈ ਮਿੱਠੀਆਂ ਰੋਟੀਆਂ ਦੀ ਕਿੱਡੀ ਕੁ ਗੱਲ, ਮੈਂ ਤਾਂ 2 ਮਿੰਟਾਂ ਚਲਾ ਦਾਂ। ਆ ਰੀਲਾਂ ਖੇੜੀਆਂ ਦੀ ਗੱਲ ਕਰਦੀ ਸੀ ਬਹੂ, ਇੱਕ ਤਾਂ ਦਰਜੀ ਵਾਲੀਆਂ ਰੀਲਾਂ ਹੋ ਗਈਆਂ, ਦੂਜੀਆਂ ਟੇਪ ਰਿਕਾਰਡ ਵਾਲੀਆਂ ਰੀਲਾਂ ਹੋ ਗਈਆਂ। ਜੱਸੇ ਦਾ ਬਾਪੂ ਜਦੋਂ ਪਹਿਲੀ ਵਾਰ ਛੁੱਟੀ ਆਇਆ ਸੀ ਦੁਬਈ ਤੋਂ, ਆ ਟੇਪ ਰਿਕਾਰਡ ਵਾਲੀਆਂ ਰੀਲਾਂ ਲਿਆਇਆ ਸੀ, ਬਾਲੀਆਂ ਸੁਣਦੇ ਹੁੰਦੇ ਸੀ। ਆ ਬਹੂ ਕਿਹੜੀਆਂ ਰੀਲਾਂ ਦੀ ਗੱਲ ਕਰਦੀ ਆ, ਆ ਤੀਜੀਆਂ ਰੀਲਾਂ ਕਿਹੜੀਆਂ ਹੋ ਗਈਆਂ। ਚੱਲ ਆ ਜੱਸੇ ਦੇ ਬਾਪੂ ਨੂੰ ਪੁੱਛੂਗੀ, ਕੀ ਪਤਾ ਆ ਹੋਰ ਕੰਮੇ ਹੀ ਹੋਵੇ ਰੀਲਾਂ ਬਣਾਉਣ ਦਾ। ਕੀ ਗੱਲ ਹੋ ਗਈ, ਐ ਮੂੰਹ ਬਣਾਇਆ, ਕੀ ਕਹਿੰਦੀ ਸੀ ਬੇਬੇ? ਕਹਿਣਾ ਕੀ ਆ, ਬੇਬੇ ਕਹਿੰਦੀ ਰੋਟੀ ਬਣਾ ਲੈ, ਮੈਂ ਕਹਿ ਤਾਂ ਮੈਨੂੰ ਨਹੀਂ ਆਉਂਦੀ ਰੋਟੀ ਬਣਾਉਣੀ।
ਉਹ ਕਮਲੀਏ ਰੋਟੀ ਪਾਣੀ ਦਾ ਕਰਨਾ ਹੀ ਹੁੰਦਾ, ਨਾਲੇ ਵਿਆਹ ਤੋਂ ਬਾਅਦ ਇਹ ਕੰਮ ਕਰਨਾ ਹੀ ਪੈਂਦਾ। ਲੈ ਦੱਸੋ ਤੁਸੀਂ ਵੀ ਕਮਲੀਆਂ ਗੱਲਾਂ ਕਰਦੇ ਹੋਗੇ, ਜਿਹੜੇ ਬੰਦੇ ਨੇ ਕੰਮ ਕਦੇ ਕੀਤਾ ਹੀ ਨਾ ਹੋਵੇ ਉਹ ਕਰੂਗਾ ਕਿਵੇਂ? ਚੱਲ ਕੋਈ ਨਾ, ਮੈਂ ਸ਼ਹਿਰ ਜਾ ਵਾਂ, ਤੂੰ ਐਂ ਕਰ ਭਰਜਾਈ ਨਾਲ ਲੱਗ ਕੇ ਨਾ ਥੋੜ੍ਹਾ ਬਹੁਤਾ ਕੰਮ ਕਰਾ ਦੇ, ਜਿਹੜਾ ਵੀ ਕਹੂਗੀ ਉਹ ਤੋਂ ਪੁੱਛ ਕੇ ਕਰ ਲਈ, ਅਸੀਂ ਹੌਲੀ ਹੌਲੀ ਸਿੱਖ ਜਾਏਂਗੀ। ਹੋਰ ਉਹਨੂੰ ਸਾਰਾ ਕੁਛ ਆਉਂਦਾ, ਸਮਝਾ ਦੂੰ ਤੈਨੂੰ। ਅੱਛਾ, ਜੇ ਵੱਡੀ ਭਰਜਾਈ ਨੂੰ ਕੰਮ ਆਉਂਦਾ ਫਿਰ ਮੈਨੂੰ ਸਿੱਖਣ ਦੀ ਕੀ ਲੋੜ ਹੈ? ਫਿਰ ਤਾਂ ਸਾਰਾ ਕੰਮ ਵੱਡੀ ਭਰਜਾਈ ਕਰਿਆ ਕਰੂੰ, ਜੇ ਮੈਂ ਇੰਨਾ ਵੀ ਨਾ ਕਰ ਸਕੀ ਫਿਰ ਮੇਰੀ ਪੜ੍ਹਾਈ ਦਾ ਕੀ ਫਾਇਦਾ ਹੋਇਆ? ਦੀਦੀ, ਦੀਦੀ ਜੀ, ਕੱਪੜੇ ਪਏ ਧੋਣ ਵਾਲੇ। ਛਿੰਦੋ ਨੇ ਲੱਗਦਾ ਕੱਲ ਬਾਕੀ ਕੱਪੜੇ ਧੋਤੇ, ਆ ਨਹੀਂ ਧੋਤੇ। ਕੁੜੇ ਜਿੰਦਰ, ਬਹੂ ਉਰਾ ਆ ਕੁੜੇ। ਹਾਂਜੀ ਮੰਮੀ ਜੀ। ਕੁੜੇ ਐਂ ਕਰ, ਛਿੰਦੋ ਨੇ ਮਿੱਠੀਆਂ ਰੋਟੀਆਂ ਤਾਂ ਬਣਾ ਦਿੱਤੀਆਂ, ਮੱਥਾ ਵੀ ਸੁੱਖ ਸਵੀਲੀ ਨਾਲ ਟੇਕ ਹੋ ਗਿਆ, ਤੂੰ ਐਂ ਕਰ ਆ ਕੁਛ ਕੱਪੜੇ ਧੋਣ ਵਾਲੇ ਨੇ, ਇਹਨਾਂ ਨੂੰ ਚੁੱਕ ਕੇ ਧੋ। ਹੈ ਕੱਪੜੇ? ਪਰ ਮੈਂ ਤਾਂ ਕਦੇ ਧੋਤੇ ਨੀ ਮੰਮੀ ਜੀ ਕੱਪੜੇ, ਮੈਨੂੰ ਨੀ ਧੋਣੇ ਆਉਂਦੇ ਹੈਗੇ। ਹੋ ਮੈਂ ਮਰ ਜਾਂ। ਨੀ ਕੱਪੜੇ ਧੋਣ ਨੂੰ ਕੀ ਤੂੰ ਮੰਤਰ ਪੜ੍ਹਨਾ, ਚੁੱਕ ਕੇ ਮਸ਼ੀਨ 'ਚ ਪਾਉਣੇ ਨੇ। ਚੱਲ ਕੋਈ ਨੀ ਮੰਮੀ ਜੀ, ਮੈਂ ਦੇਖ ਲੈਂਦੀ ਹਾਂ ਟਰਾਈ ਕਰਕੇ। ਚੱਲ ਧੋ ਮੇਰੀ ਧੀ। ਧੋ ਲੈਂਦੀ ਹਾਂ। ਕੱਪੜੇ ਧੋਰੇ ਕੱਪੜੇ ਇਹਨਾਂ ਦੇ ਨਾ, ਦੱਸ ਜੇ ਮੈਂ ਕੱਪੜੇ ਹੀ ਧੋਣੇ ਸੀ ਫਿਰ ਮੇਰੀ ਪੜ੍ਹਾਈ ਲਿਖਾਈ ਦਾ ਕੀ ਫਾਇਦਾ? ਫਿਰ ਤਾਂ ਇਹਨਾਂ ਦੀ ਵੱਡੀ ਨੂੰਹ ਮੰਗੂ ਮੈਂ, ਅਨਪੜ੍ਹ ਹੀ ਠੀਕ ਸੀ। ਐਂ ਕਰਦੀ ਹੈਗੀ, ਵੱਡੀ ਦੀਦੀ ਨੂੰ ਬੁਲਾਉਂਦੀ ਹੈਗੀ, ਉਹ ਤੋਂ ਹੀ ਧਵਾਉਂਦੀ ਹਾਂ ਕੱਪੜੇ। ਤਾਂ ਕੀ ਬੋਲੀ ਜਾਂਦੀ ਹੈ ਜਿੰਦਰ ਤੂੰ ਕੱਲੀ? ਕੁਛ ਨਹੀਂ ਦੀਦੀ, ਮੈਂ ਤਾਂ ਐਂ ਕਹਿੰਦੀ ਸੀਗੀ ਦੇਖੀ ਬੇਬੇ ਮੈਨੂੰ ਕਹਿੰਦੀ ਕੱਪੜੇ ਧੋ ਦੇ, ਮੈਨੂੰ ਤਾਂ ਨਹੀਂ ਆਉਂਦੇ ਧੋਣੇ, ਦੇਖੀ ਤੂੰ ਧੋ ਦੇ ਨਾ। ਜਦੋਂ ਮੈਨੂੰ ਧੋਣੇ ਆ ਗਏ ਨਾ, ਤੂੰ ਦੇਖੀ ਸਾਰੇ ਟੱਬਰ ਨੂੰ ਧੋ ਦਿਆ ਕਰੂੰਗੀ। ਨਿੱਕੀ, ਮੇਰਾ ਮਤਲਬ ਹੈ ਕੱਪੜੇ ਧੋ ਦਿਆ ਕਰੂੰ ਸਾਰੇ ਟੱਬਰ ਦੇ। ਫਿਰ ਤੂੰ ਆਈ ਕਹਿਣਾ ਵੀ ਜਦੋਂ ਮੈਨੂੰ ਕੱਪੜੇ ਧੋਣੇ ਆ ਗਏ ਮੈਂ ਸਾਰੇ ਟੱਬਰ ਦੇ ਜੀਆਂ ਦੇ ਕੱਪੜੇ ਧੋ ਦਿਆ ਕਰੂੰਗੀ। ਚੱਲ ਕੋਈ ਨਾ, ਤੂੰ ਐਂ ਕਾਹਨੂੰ ਕਰਦੀ ਆ, ਤੂੰ ਤਾਂ ਕਿੰਨੀ ਚੰਗੀ ਆ ਦੇਖੀ। ਹੈ ਨੀ ਚੰਗੀ ਤਾਂ ਮੈਂ ਹੈਗੀ ਆ, ਤੇਰਾ ਤਾਂ ਭਾਜੀ ਵੀ ਮੈਨੂੰ ਕਹਿੰਦਾ ਤੇ ਸਾਡਾ ਤਾਂ ਆਂਢ ਗੁਆਂਢ ਵੀ ਕਹਿੰਦਾ ਵੀ ਤੁਹਾਡੀ ਵੱਡੀ ਨੂੰਹ ਵਰਗੀ ਤਾਂ ਨੂੰਹ ਨੀ ਹੈਗੀ, ਬਾਹਲੀ ਚੰਗੀ ਆ। ਚੱਲ ਆ ਤਾਂ ਮੈਂ ਧੋ ਲੈਣੀ ਆ। ਇਹ ਕਿੱਡੀ ਗੱਲ ਆ, ਮੇਰੀ ਗੱਲ ਸੁਣ ਲੈ ਨਾਲੇ, ਤੂੰ ਵੀ ਜਿੰਦਗੀ ਤੂੰ ਵੀ ਨਾ ਹੁਣ ਹਾਰ ਸ਼ਿੰਗਾਰ ਜਾਂ ਬਾਹਲਾ ਲਾ ਕੇ ਘੁੰਮਦੀ ਫਿਰਿਆ ਕਰ, ਕੰਮ ਸਿੱਖ ਲਾ, ਫਿਰ ਹੀ ਤੇਰੀ ਆਂਢ ਗੁਆਂਢ ਚ ਬਣੂਗੀ ਕੋਈ ਮਾੜੀ ਮੋਟੀ ਠੱਕ ਜੀ। ਵਿਆਹ ਕੇ ਆਈ ਨੂੰ ਹੁਣ ਬੜਾ ਟਾਈਮ ਹੋ ਚੱਲਿਆ, ਪਾ ਲੈਣੀ ਆ ਲੋਟਣ ਜੇ ਤੇ ਨਿਖਰ ਪੁਖਰ ਕੇ ਫਿਰਦੀ ਰਹਿਣੀ ਆ। ਦੇਖ ਤਾਂ ਸਹੀ ਕਿਵੇਂ ਮੱਚਦੀ ਆ ਮੇਰੇ ਤੇ, ਕਿਵੇਂ ਰੋਬ ਮਾਰਦੀ ਆ ਮੇਰੇ ਤੇ ਨਾ। ਮੇਰੇ ਤੇ ਪਤਾ ਕੀ ਗੱਲ ਹੈ, ਇੱਕ ਤਾਂ ਮੈਂ ਸੋਹਣੀ ਬਹੁਤ ਹਾਂ, ਦੂਜੀ ਪੜ੍ਹੀ ਲਿਖੀ ਬਹੁਤ ਹਾਂ, ਮੱਚਣਾ ਤਾਂ ਹੋਇਆ ਹੀ ਇਹਨੇ। ਦੇਖੀ ਕੋਈ ਨਾ, ਜੇ ਨਾ ਤੁਹਾਨੂੰ ਅੱਗੇ ਲਾ ਲਿਆ ਨਾ ਸਾਰੇ ਟੱਬਰ ਨੂੰ, ਤਾਂ ਮੇਰਾ ਨਾ ਜ਼ਿੰਦਗੀ ਨੇ ਕਹਿਣਾ ਵੱਡੀ ਆਈ। ਆ ਤਾਂ ਜੀ ਬਹੁਤ ਕੰਮ ਗਲਤ ਹੋ ਗਿਆ, ਬਹੂ ਨੀ ਕੋ ਕੰਮ ਕਰਦੀ, ਹੁਣ ਦੱਸੋ ਬੇ ਕੀ ਕਰਨਾ। ਉਹ ਕਰ ਲੂਗੀ ਬੇਬੇ, ਲੱਗ ਜੂਗੀ ਕਰਨ, ਅਜੇ ਤਾਂ ਉਹਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ, ਤੂੰ ਕੰਮ ਨੂੰ ਕਹੀ ਜਾਂਦੀ ਆ। ਚੁੱਪ ਕਰ ਬੇ, ਐਵੇਂ ਨਹੀਂ ਮੇਰਾ ਸਿਰ ਚਿੱਟਾ ਹੋ ਗਿਆ, ਸਭ ਜਾਣਦੀ ਹਾਂ ਮੈਂ, ਉਹਨੇ ਨਹੀਂ ਕਰਨਾ ਕੁਛ, ਜਿਹੜਾ ਕੰਮ ਕਹੋ ਕਹੂਗੀ। ਮੈਨੂੰ ਤਾਂ ਆਉਂਦਾ ਹੀ, ਮੈਨੂੰ ਤਾਂ ਪਤਾ ਹੀ ਨਹੀਂ, ਆ ਫੋਨ ਚਲਾਉਣਾ ਬਥੇਰਾ ਆਉਂਦਾ। ਉਹ ਬੇਬੇ, ਉਹ ਛਿੰਦੋ ਨਾਲ ਉਹਨੇ ਰਲ ਕੇ ਆਪਣੇ ਆਪ ਸਾਰਾ ਕੰਮ ਸਿੱਖ ਲੈਣਾ, ਤੂੰ ਕਿਉਂ ਫਿਕਰ ਕਰਦੀ ਹੈ? ਹੋਰ ਇੰਨੀ ਕਾਹਲੀ ਨਾ ਪਿਆ ਕਰ, ਲੱਗ ਜੂਗੀ ਹੌਲੀ ਹੌਲੀ ਕਰਨਾ। ਓਏ ਉਹਨੂੰ ਕਿਸੇ ਨੇ ਕੁਛ ਦੱਸਿਆ ਹੀ ਨਹੀਂ, ਤਾਂ ਹੀ ਤਾਂ ਐਂ ਕਹਿੰਦੀ ਹੈ ਵੀ ਮੈਨੂੰ ਕੁਛ ਆਉਂਦਾ ਨਹੀਂ। ਉਹ ਮਿੱਤੇ ਉਹਨੂੰ ਕਹਿ ਭਾਈ ਹੈ ਵੀ ਬੜੀ ਬਹੂ ਨਾਲ ਲੱਗ ਕੇ ਨਾ ਮਾੜਾ ਮੋਟਾ ਕੰਮ ਕਰਾਇਆ ਕਰੇ, ਨਾਲੇ ਆਪ ਲੱਗ ਜੂਗੀ ਉਹ, ਨਾਲੇ ਉਹਨੂੰ ਸਿਖਾ ਦੂਗੀ ਆਪੇ। ਹਾਂ ਬਾਪੂ, ਮੈਂ ਕਿਹਾ ਸੀ ਉਹਨੂੰ ਵੀ ਭਾਬੀ ਤੋਂ ਸਿੱਖ ਲਿਆ ਕਰ, ਇੱਕ ਵਾਰੀ ਹੋਰ ਕਹਿ ਦੇਣਾ। ਹਾਂ ਕਹਿ ਮੇਰਾ ਸ਼ਿਰ ਜਾ। ਉਹ ਬੇਬੇ, ਉਹ ਮੈਨੂੰ ਲੱਗਦਾ ਨਾ ਉਹਦੇ ਮਾਂ ਬਾਪ ਨੇ ਕਦੇ ਕੁਝ ਦੱਸੇ ਨਹੀਂ। ਹੋਰ ਤੂੰ ਥੋੜ੍ਹਾ ਜਿਹਾ ਨਾ ਠੰਡੇ ਮਤੇ ਨਾਲ ਸਮਝਾ ਲਿਆ ਕਰ, ਦੋਨੋਂ ਰਲ ਮਿਲ ਕੇ ਨਾ ਤੂੰ ਤੇ ਛਿੰਦੋ ਉਹਨੂੰ ਸਮਝਾਓ, ਉਹਨੇ ਸਭ ਕੁਝ ਸਿੱਖ ਜਾਣਾ, ਉਹ ਤੁਹਾਨੂੰ ਪਤਾ ਹੀ ਆ ਉਹ ਅੱਜ ਕੱਲ੍ਹ ਪੜ੍ਹਿਆ ਲਿਖਿਆ ਕਿਹੜਾ ਕੰਮ ਕਰਦਾ, ਆਹ ਮੋਬਾਈਲਾਂ ਬਾਰੇ ਤਾਂ ਸਭ ਕੁਝ ਜਾਣਦੇ ਨੇ ਪਰ ਕੰਮਾਂ ਕੰਮਾਂ ਬਾਰੇ ਕੋਈ ਨਹੀਂ ਜਾਣਦਾ, ਆਹ ਕੰਮ ਕੁੰਮ ਤਾਂ ਆਪ ਹੀ ਸਿਖਾਉਣੇ ਪੈਂਦੇ ਨੇ। ਆ ਪਰਿਵਾਰ ਨੇ ਫੋਨ ਚਲਾਉਣਾ ਸਿਖਾ ਦਿੱਤਾ, ਕੰਮ ਨਹੀਂ ਸਿਖਾਇਆ ਕੋਈ। ਚੱਲ ਤੂੰ ਕਿਉਂ ਹੁਣ ਉਹਦੇ ਫੋਨ ਦੇ ਪਿੱਛੇ ਪੈ ਗਈ? ਮੈਂ ਕਹਿਣਾ ਛਿੰਦੋ ਨੂੰ। ਹਾਂ ਕਹਿ ਬਾਈ ਉਹਨੂੰ, ਤੂੰ ਫਿਕਰ ਨਾ ਕਰਿਆ ਕਰ ਵਾਲਾ, ਕਹਿ ਜਾ ਕੇ।
जस्से दे बापू आ मैनू लगता है ना आप पढ़ी लिखी नूं लिया के बहुत बड़ी गलती कर ली। गलती तो होगी खर ए बड़ी बहो साड़ी शिंदो सौ गुणा चंगी है भावे कोरी अनपढ़ है पर मजाल है कि मोहरे बोल जवे सारे घर का काम करती है सारा घर संभालिया पिया ताइयों सारा पिंडो की सिफत करता आ छोटी चपड़ चपड़ मोहरे जवाब दिंदी है अजे कल आई है वो सिफत सारा पिंड मीते की भी करता कहते जिदन का लिंबड़ा का मीता पै है ना घर तो बहर निकलते ही नहीं ये तो दो एको जे हो गए नाले तू सारा दिन बहुआ के मगर मगर फिरी जानी हाँ मेरा ख्याल भी रख लिया कर रात तू तो दुध मंगाया थी तू दुध लैके नहीं आई मैं डीक डीक के सो गया ले तेनू दुख सुख दी पई आ सारी उम्र दुख सुख करद्या लंघ गई कितने बहुआ भी ना सुन दया हो रही कहन बुढ़ी बुढ़ी नू हुण जवानी चढ़ी है वो मीते दी बेबे जे मर्द के घोड़े खुराक मिली जाए ना मर्द के घोड़ा कदे बुढ़े नहीं होंगे हाँ तुसी भी ना तुसी भी ना मैं कैसे उड़े आयो आधे क्यों की तुम अच्छा लग गया प्यार ओ तेरे ओ चाले तू की देखिए नहीं निया देखता सही मीते दी बहू किमें लगी हो वा उड़े बहू उरा गल सुन हां जी बेबे ए भी ना बस पिछे पई रहंदी हैगी रील भी नहीं बनाउन दिंदी हैगी लै सारी रील खराब करके रखती आनिया सारा घर सिर ते चक रखा बुढ़ी जी ने हाँ जी मम्मी जी दसो की हो गया मेरी गल सुन सब्जी बना लियो दोपहरे आ हुण चटनी कुट लै चटनी ना मम्मी जी मैनू नहीं आउंदी चटनी कुटनी ते नाले मैं नहीं कदे कुटी हैगी मेरे घर तो मेरी मम्मी करदी हुंदी सारा काम मैं तो सिर्फ पढ़ाई करदी हुंदी सीगी आ तैनू चटनी कुटनी भी नहीं आउंदी ना मेरी गल सुन पढ़ लै के सारियां जमातां तू खूह च पातियां अकल तैनू भोरा नहीं हैगी ना दस असी तेनू तेरा मूंह वेखण नू लियांदा बड़ी भी तो घर का सारा काम करती है मेरी गल सुनो मम्मी जी जो मैं आउंदा ही नहीं कुछ फिर मैं काम किवें करा नाले ना मेरे ते रोब चढ़न की कोई लोड़ नहीं हैगी थोड़ा पुत व्याह के लिया मैनू मैं कोई निकल के नहीं आई हैगी आए वड्डे काम कराउण वाले अनपढ़ किसे थां दे ओ तुसीं करा लिया करो काम बेबे की हो गया अजिंदर किवें बड़कदी जी जांदी सी चटनी कुट्टण नू कहता अग्यों मेरे गल ही पै गई बेबे तू भी एवें मगर पाई जानी आ नाल तैनू पता आ की कहिंदी सी ओदे रीला बनाउण तों इलावा ओदी मम्मी ने कुछ सिखाया ही नहीं ओनू आउंदा ही नहीं कुछ फिर क्यों कहनी हुंदी ओनू नाले मैं तैनू कहा भी तू चिंता ना करा कर चटनी तो मैं कुट देनी सी इहनू क्यों कहा तू तेरी वड्डी ना होएगी है ना मैं आपे कट देनी है चटनी तू तो बाली सियानी है तीए अपना इहदे नाल भली मानसी वरती जानगा जे कि मेरे हाथ लग जाए ना मैं इहनू तकले वांगू सीधी कर दा मैं कहनी है चल निक्की है क्यों बोलना सिर ते चढ़दी जांदी है चल बना ला पुत चटनी रोटी भी खानी तेरे बापू मैं देखी हुणे ही चटनी बना के लियानी आ ते नाल लियानी आ परौंठे ते नाल लियानी आ दही तू बैठी रह जा मेरी ती अले हुण फेर लग गई बे मीतिया बे इहनू छड्डिया जिथों लियाया सौगात नू इहदा की मैं चार पौणा अले आ तां फेर लग गई किवें मूंह बिंगे टेढे जे बणाउंदी आ रब करे ना इहदा मूंह ऐ बिंगा हो जाए करदी आ आ बुढ़ी जी ना सारा दिन हाथ धो के मेरे पिछे ही पई रहिंदी हैगी दस मैं देना कुछ इहनां दा दोने अनपढ़ जईआं किथे फसा के रखती मैं अनपढ़ टोले च आ
सारा कसूर ना बचोले दागा आ जान दे उनू जे जुंडे ना पटते ना ता नाम नहीं मेरा जिंदी मेरे प्यो दे साले नू चंगा पला मेनू जईदा रिश्ता आउंदा सीगा देख लै किथे फसाया मेनू ना बैजे बेड़ा मैं ता कहनी आ किसे पासे जोगा ना रहे कीड़े पैन कीड़े ओदे ना जे कम ही करने सी मैं उरे आना सी किसे थानेदार नाल ना रिश्ता करवांदी मैं आ जान दे मित्ते नू ओदे कोले कर दियां गल ले मैं ता लगदा आ गया ओ की हो गया रोई कत्तू जानी है तुसी ना अपने बेबे नू समझा लो सारा दिन ना हाथों के पीछे पई रहिंदी है तू देखो कम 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 तेनू आ नहीं आउंदा तेनू हो नहीं आउंदा ना इत्थे मैं कम करन लैंदी होई आ मैनूं दस ओ चल यार बेबे तां तेरे भले लई कहिंदी आ ਉਹਨੂੰ ਐਂ ਆ ਵੀ ਵੱਡੀ ਦੇ ਬਰਾਬਰ ਕੰਮ ਕਰਨ ਲੱਗ ਜਾਏ ਮੇਰੀ ਗੱਲ ਸੁਣ ਲਓ ਜੀ ਮੈਥੋਂ ਨਹੀਂ ਆ ਕੁਛ ਹੁੰਦਾ ਹੈਗਾ ਨਾਲੇ ਮੈਂ ਕੋਈ ਅਨਪੜ੍ਹ ਗਵਾਰ ਨਹੀਂ ਹੈਗੀ ਪੜ੍ਹੀ ਲਿਖੀ ਹਾਂ ਮੈਂ ਵੀ ਸਾਰਾ ਦਿਨ ਖੋਤੇ ਵਾਂਗੂ ਕੰਮ ਕੰਮ ਕਰੀ ਜਾਵਾਂ ਉਹ ਤੋਂ ਕਰਾ ਲਿਆ ਕਰੋ ਤੁਹਾਡੀ ਵੱਡੀ ਭਾਬੀ ਤੋਂ ਗੱਲ ਕਿਉਂ ਵਧਾਉਣੀ ਆ ਯਾਰ ਘਰ ਦਾ ਕੰਮ ਕਰਨ ਨੂੰ ਹੀ ਤਾਂ ਕਿਹਾ ਆਹੋ ਮੈਂ ਹੀ ਵਧਾਉਣੀ ਆ ਗੱਲ ਤੇਰੀ ਮੰਮੀ ਨੂੰ ਕੁਛ ਕਹਿੰਦੀ ਹੈਗੀ ਉਹ ਚੱਲ ਕੋਈ ਨਾ ਮੈਂ ਮੰਮੀ ਨੂੰ ਕਹਿ ਦਿੰਦਾ ਚੁੱਪ ਕਰ तू ऐ कर रीला बना ला मेरी गल सुनो जी रही काम दी गल अपना ता मैं कर लूंगी पर इन्ने वगदा नहीं मेथों होना हैगा जे इन्ने ही करदे आ ना तड कर देन सानू असी अपना बनाईए चाहे ना बनाईए पर मेनू ना आ रोज दी टोका टकाई पसंद नहीं हैगी ए ता ऐ करदे ने जिवें मुल्ल खरीदी होवां ओ चल चुप ता कर मैं कहना बेबे नू ना क्या कर कुछ जे तू रीला बना ला अपनी ਮੈਥੋਂ ਨਹੀਂ ਹੁੰਦਾ ਹੈਗਾ ਕਹਿਦੀ ਆਪਦੀ ਬੁੜੀ ਨੂੰ ਸਾਰਾ ਦਿਨ ਚੱਪਰ ਚੱਪਰ ਕਰਦੀ ਰਹਿੰਦੀ ਹੈਗੀ ਆ ਰੀਲਾ ਵੀ ਬਣਾਉਣ ਦਿੰਦੀ ਹੈਗੀ ਫੋਨ ਦੇ ਪਿੱਛੇ ਪਈ ਰਹਿੰਦੀ ਆ ਸਾਰਾ ਦਿਨ ਤੂੰ ਆ ਨਹੀਂ ਕਰਦੀ ਤੂੰ ਉਹ ਨਹੀਂ ਕਰਦੀ ਹੈਗੀ ਆਹ ਕਰ ਲੈ ਵੀ ਦੱਸੋ ਹੈਗੀ ਤਾਂ ਹੈਗੀ ਆ ਇੱਕ ਬਣਾਓ ਕੰਮ ਕਰਨ ਵਾਸਤੇ ਮੈਥੋਂ ਦੱਸ ਤੁਸੀਂ ਕੀ ਕਰਾਉਣਾ ਹੈਗਾ ਬੈਠੀ ਰਹਿਣ ਦੇ ਮੈਨੂੰ ਆਰਾਮ ਵੀ ਨਹੀਂ ਕਰਨ ਦੇਗਾ 10 ਮਿੰਟ ਉਹ ਕਿਹਾ ਤਾਂ ਮੈਂ ਕਰਦਾ ਬੇਬੇ ਨਾਲ ਗੱਲ ਤੇਥੋਂ ਨਹੀਂ ਸਮਝਾਇਆ ਜਾਣਾ ਕੁਛ ਵੀ ਇਹਨਾਂ ਦਾ ਮੈਂ ਹੀ ਕਰੂੰ ਸਿੱਧੇ ਦੇਖੀ ਜਾਈ ਹੁਣ ਬੋਲਣਾ ਤੇਰੀ ਬੁੜੀ ਨੂੰ ਨਾਕ ਸਿੱਧਿਆਂ ਕਰ ਲਿਆ ਦੋਨਾਂ ਨੂੰ ਨਾਲੇ ਤੇਰੀ ਵੱਡੀ ਭਰਜਾਈ ਨੂੰ ਨਾਲੇ ਤੇਰੀ ਬੇਬੇ ਨੂੰ ਜਦੋਂ ਮੈਂ ਮਾੜਾ ਜਿਹਾ ਫੋਨ ਚੱਕ ਲਾਂ ਬਸ ਉਹਦੀ ਬੋਲਣ ਲੱਗ ਜੂ ਕੁਛ ਨਾ ਕੁਛ ਔਰ ਨਾਲ ਲੱਗ ਜੂ ਤੇਰੀ ਵੱਡੀ ਭਾਬੀ ਹੁਣ ਦੱਸ ਮੈਂ ਕਿੱਧਰ ਜਾਵਾਂ ਓਏ ਹੱਥ ਜੋੜਿਆ ਤੇਰੇ ਅੱਗੇ ਚੁੱਪ ਤਾਂ ਕਰ ਜਾ ਉਹ ਭਾਈ ਮੈਂ ਤਾਂ ਚੁੱਪ ਹੀ ਆਂਗੀ ਉਹ ਦੇਖ ਲੈ ਕਿਵੇਂ ਬੁੜਕਦਿਆਂ ਨੇ ਬਾਹਰ ਉਹਨਾਂ ਨੂੰ ਤਾਂ ਕੁਛ ਕਹਿੰਦਾ ਨਹੀਂ ਹੈਗਾ ਤੇਰਾ ਵੀ ਰੋਹ ਮੇਰੇ 'ਤੇ ਚੱਲਦਾ ਉਹ ਚੰਗਾ ਬਾਬਾ ਮੈਂ ਕਹਿ ਦਿੰਦਾ ਬੇਬੇ ਨੂੰ ਜ਼ਿਆਦਾ ਕੰਮ ਨਾ ਵਧਾ ਹਾਂ ਮੈਂ ਹੀ ਵਧਾਉਂਦੀ ਹਾਂ ਗੱਲ ਮੈਂ ਹੀ ਬੁਰੀ ਲੱਗਦੀ ਹਾਂ ਸਾਰਿਆਂ ਨੂੰ ਕਿਵੇਂ ਚੱਪਰ ਚੱਪਰ ਜ਼ਬਾਨ ਲਾਈ ਹੈਗੀ ਇਹ ਵੀ ਝੁੱਡੇ ਤਾਂ ਕੁਛ ਨਹੀਂ ਬਣਦਾ ਇਹ ਤੋਂ ਵੀ ਕੋਈ ਗੱਲ ਨਹੀਂ ਜਦ ਇਹਨਾਂ ਨੂੰ ਮੇਰੀ ਪਰਵਾਹ ਨਹੀਂ ਫਿਰ ਮੈਂ ਕਿਉਂ ਕਰਾਂ ਇਹਨਾਂ ਦੀ ਆਹ ਬੈਠੇ ਹਾਂ ਆਪਾਂ ਵੀ ਮੈਂ ਤਾਂ ਆਪ ਨਹੀਂ ਕੁਛ ਹੁੰਦਾ ਹੈਗਾ ਹੁਣ ਆਉਣ ਦੇ ਠਾ ਜਾਣੇ ਜਵਾਬ ਦੇਊਂਗੀ ਮੈਥੋਂ ਨਹੀਂ ਹੁੰਦਾ ਹੈਗਾ ਪਤਾ ਰੀਲਾਂ ਬਣਾਉਂਦੇ ਹਾਂਗੇ ਆਹ ਨਵਾਂ ਗਾਣਾ ਆਇਆ ਹੈਗਾ ਇਹ 'ਤੇ ਬਣਾਉਂਦੇ ਹਾਂ ਰੀਲ ਹਰਾਮ ਜ਼ਿਆਦੇ ਨੇ ਸਾਰਾ ਗੁੱਸਾ ਕਰਕੇ ਨਾ ਮੇਰਾ ਮੇਕਅਪ ਖਰਾਬ ਕਰਕੇ ਰੱਖਤਾ ਸਾਰਾ ਮੂਡ ਖਰਾਬ ਕਰਤਾ ਕਿਹੋ ਜਿਹਾ ਅਣਪੜ੍ਹ ਢੋਲ ਹੈਗਾ ਮੇਰਾ ਤਾਂ ਮੇਕਅਪ ਉੱਤਰ ਗਿਆ ਦੁਬਾਰਾ ਮੇਕਅਪ ਕਰਦੀ ਹਾਂ ਫਿਰ ਬਣਾਉ ਰੀਲ ਪੈ ਜਾ ਉਹ ਇਹ ਤਾਂ ਗੱਲ ਠੀਕ ਨਹੀਂ ਹੈਗੀ ਬਹੂ ਦੀ ਅੱਡ ਹੋਣ ਵਾਲੀ ਕਿਹੜੀ ਗੱਲ ਹੈ ਇਹ 'ਚ ਸਹੀ ਕਿ ਹਸੀ ਬੂਟੇ ਨੇ ਬੇ ਜਾਂ ਰਾਹ ਪਿਆ ਜਾਣੀਏ ਜਾਂ ਫਿਰ ਬਾਹ ਪਿਆ ਜਾਣੀਏ ਇਹ ਤਾਂ ਸਾਰੇ ਟੱਬਰ ਨੂੰ ਅੱਡ ਕਰਾ ਕੇ ਸਾਹ ਲਊਗੀ ਉਹ ਮਿੱਤੇ ਉਹ ਯਾਰ ਤੂੰ ਹੀ ਸਮਝਾ ਭਰਜਾਈ ਨੂੰ ਆਹ ਘਰ ਦਾ ਕਿੰਨਾ ਕੰਮ ਹੁੰਦਾ ਆਹ ਛਿੰਦੋ ਵੀ ਤਾਂ ਕਰਦੀ ਆ ਅਤੇ ਨਾਲੇ ਬੇਬੇ ਨਾਲ ਲਾ ਕੇ ਕਰਵਾਉਂਦੀ ਹੈ ਜੇ ਥੋੜ੍ਹਾ ਮੋਟਾ ਭਰਜਾਈ ਕਰ ਲੂ ਫਿਰ ਕੀ ਫਰਕ ਪੈਂਦਾ ਤੂੰ ਕਹਿ ਉਹਨੂੰ ਮੈਂ ਉਹਨੂੰ ਕਿਹਾ ਬਾਈ ਉਹ ਕਹਿੰਦੀ ਟੋਕ ਟਕਾਈ ਬਾਹਲੀ ਕਰਦੇ ਨੇ ਮੈਂ ਦੱਸ ਹੁਣ ਕੀ ਕਰਾਂ ਉਹਨੂੰ ਨਾ ਕਿਹਾ ਕਰੋ ਜੀ ਕੰਮ ਨੂੰ ਸਾਰਾ ਕੰਮ ਮੈਂ ਕਰਤਾ ਲੈਂਦੀ ਹਾਂ ਨਾਲੇ ਮੇਰੇ ਨਾਲ ਬੇਬੇ ਕਰਾ ਦਿੰਦੀ ਆ ਨਾਲੇ ਜਦੋਂ ਉਹਦਾ ਦਿਲ ਕਰਿਆ ਕਰੂਗਾ ਨਾ ਆਪੇ ਹੀ ਕਰ ਲਿਆ ਕਰੂਗੀ ਮੇਰੇ ਨਾਲ ਤਾਂ ਬੇਬੇ ਵੀ ਮਾੜਾ ਮੋਟਾ ਕਰਾ ਹੀ ਦਿੰਦੀ ਆ ਤੂੰ ਭੋਲੀ ਆਂਕੜੇ ਬਹੂ
ਉਹ ਪੂਰੀ ਚੰਟ ਤੇ ਚਲਾਕ, ਕੰਮ ਕਰਨ ਦੀ ਮਾਰੀ, ਕਦੀ ਕੋਈ ਬਹਾਨਾ ਲਾ ਦਿੰਦੀ ਕਦੀ ਕੋਈ, ਸਾਰਾ ਕੰਮ ਤੇਰੇ ਤੋਂ ਕਰਾਉਂਦੀ ਆ, ਮੈਂ ਕੀ ਜਾਣਦੀ ਨੀ। ਮੈਂ ਤਾਂ ਨਾ ਆਪਦੇ ਘਰੇ ਵੀ ਸਾਰਾ ਕੰਮ ਕਰਦੀ ਹੁੰਦੀ ਸੀ ਤੇ ਇੱਥੇ ਕਰ ਲੂ ਤੇ ਫਿਰ ਕੀ ਹੋਜੂ। ਮੈਨੂੰ ਤਾਂ ਸ਼ੌਂਕ ਹੀ ਆ ਘਰ ਦੇ ਕੰਮ ਕਰਨ ਦਾ। ਮੇਰੀ ਮੰਮੀ ਨੇ ਮੈਨੂੰ ਇਹੀ ਕਿਹਾ ਸੀ ਵੀ ਕੁੜੀ ਦੀ ਚੰਗੇ ਘਰਾਣੇ ਦੀ ਪਰਖ ਉਹਦੇ ਕੰਮ ਤੋਂ ਹੀ ਹੁੰਦੀ ਆ। ਉਹ ਆਹੀ ਫਰਕ ਹੁੰਦਾ ਪੁੱਤ ਚੰਗੇ ਘਰਾਣੇ ਦੀ ਧੀ ਦਾ। ਤੇਰੇ ਮਾਂ ਪਿਓ ਨੇ ਨਾ ਤੈਨੂੰ ਚੰਗੇ ਸੰਸਕਾਰ ਦੇ ਕੇ ਤੋਰਿਆ, ਸਾਰਾ ਘਰ ਤਾਂ ਹੀ ਸੰਭਾਲਿਆ, ਸਾਰੇ ਰਿਸ਼ਤੇਦਾਰ ਤੇਰੀ ਸਿਫਤ ਕਰਦੇ ਨੇ। ਨਾਲੇ ਜੇ ਆਏਗਾ ਇਹਦੀ ਇੱਜ਼ਤ ਹੀ ਨਹੀਂ ਕਰਨੀ, ਘਰਦਿਆਂ ਨੂੰ ਮਾੜਾ ਚੰਗਾ ਬੋਲਣਾ, ਫਿਰ ਇਹੀਆਂ ਜਿਹੀਆਂ ਪੜ੍ਹਾਈਆਂ ਦਾ ਫਾਇਦਾ ਕੀ ਹੈ? ਸਾਨੂੰ ਤਾਂ ਫਿਰ ਅਨਪੜ੍ਹ ਬਹੂ ਹੀ ਠੀਕ ਆ। ਉਹ ਜੱਸੇ ਬੁੱਟੇ ਨੂੰ ਬੁਲਾਓ, ਨਾਲੇ ਬੁਲਾਓ ਬਹੂ ਦੇ ਮਾਂ ਪਿਓ ਨੂੰ, ਉਹਨਾਂ ਦੇ ਸਾਹਮਣੇ ਬਹਿ ਕੇ ਗੱਲ ਕਰਾਂਗੇ। ਚੱਲ ਠੀਕ ਆ ਬਾਪੂ, ਮੈਂ ਲਾਉਣਾ ਬੂਟੇ ਨੂੰ ਸੁਨੇਹਾ ਅਤੇ ਨਾਲੇ ਦੇ ਮਾਂ ਬਾਪ ਨਾਲ ਕਰਦਾ ਗੱਲ। ਤੁਸੀਂ ਆਰਾਮ ਨਾਲ ਗੱਲ ਕਰਿਓ, ਗੁੱਸਾ ਕਿਲਾ ਨਾ ਵਧਾ ਲਿਓ। ਚੱਲ ਆ ਸ਼ਿੰਦੋ ਅੰਦਰ ਆ ਤੂੰ। ਉਹ ਤੂਰੇ ਬੈਠਾ ਕੀ ਕਰਦਾ, ਜਾਂ ਸਮਝਾ ਜਾ ਕੇ ਮਾੜੀ ਮੁੱਠੀ। ਕੀ ਕਰਾਂਗੇ ਆਪਾਂ, ਸੋਚਿਆ ਸੀ ਕੁਝ ਹੋਰ ਅਤੇ ਹੋ ਗਿਆ ਕੁਝ ਹੋਰ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਮੈਂ ਤਾਂ ਇਹ ਕਹਿੰਦਾ ਚੱਲ ਕੰਮ ਦਾ ਜਿਹੜਾ ਨਹੀਂ ਕਰਦੀ ਨਹੀਂ ਕਰਦੀ ਸੀ, ਆਹ ਅੱਡ ਹੋਣ ਵਾਲੀ ਗੱਲ ਆ। ਇਹ ਤਾਂ ਜੱਗੋ ਤੇਰਵੀਂ ਗੱਲ ਕਰਤੀ ਬਹੂ ਨੇ। ਇਹ ਨਿਆਣਿਆਂ ਵਾਲੀ ਗੱਲ ਨਹੀਂ ਹੈਗੀ, ਸਿਆਣੀ ਆ ਚੰਟ ਆ ਪੂਰੀ, ਪੂਰੇ ਟੱਬਰ 'ਚ ਪਾੜ ਪਾ ਕੇ ਸਾਹ ਲੈਣਾ ਉਹਨੇ। ਜਿੰਨਾ ਚਿਰ ਮੈਂ ਬੈਠਾ ਨਾ ਅੱਡ ਤਾਂ ਨਹੀਂ ਮੈਂ ਹੁਣ ਦਿੰਦਾ ਕਿਸੇ ਨੂੰ, ਤਾਂ ਹੀ ਬੁਲਾਇਆ ਬੁੱਟੇ ਨੂੰ ਨਾਲੇ ਦੇ ਮਾਂ ਪਿਓ ਨੂੰ, ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੀ ਧੀ ਨੂੰ ਸਾਨੇ ਕੀ ਸਮਝਾ ਕੇ ਤੋਰਿਆ। ਮੇਰਾ ਤਾਂ ਉਹਦੀਆਂ ਗੱਲਾਂ ਸੁਣ ਸੁਣ ਕੇ ਸਿਰ ਪੱਟ ਹੀ ਜਾਂਦਾ, ਬਾਲਾ ਹੀ ਦਰਦ ਹੋਈ ਜਾਂਦਾ। ਉਹ ਚੱਲ ਤੂੰ ਨਾ ਬਿਮਾਰ ਹੋ ਜਾਈ ਕਿਤੇ। ਹਾਂਜੀ ਸਰਦਾਰ ਸਾਹਿਬ, ਕੀ ਗੱਲ ਹੋ ਗਈ, ਫੋਨ ਕਰਕੇ ਬੁਲਾਇਆ ਸਾਨੂੰ? ਇਹ ਤੁਸੀਂ ਆਪਣੀ ਧੀ ਨੂੰ ਪੁੱਛੋ ਜੀ, ਅਸੀਂ ਤੁਹਾਨੂੰ ਤਾਂ ਹੀ ਬੁਲਾਇਆ, ਸਾਨੂੰ ਕੋਈ ਕੱਲ੍ਹ ਨੂੰ ਉਲਾਂਭਾ ਨਾ ਦਿਓ। ਹਾਂ ਭਾਈ ਕੁੜੇ, ਕੀ ਗੱਲ ਹੈ? ਗੱਲ ਕੀ ਹੋਣੀ ਡੈਡੀ ਜੀ, ਮੰਮੀ ਜੀ ਮੈਨੂੰ ਹਰ ਟਾਈਮ ਟੋਕਦੇ ਰਹਿੰਦੇ ਹੈਗੇ ਵੀ ਤੈਨੂੰ ਰੋਟੀ ਨਹੀਂ ਆਉਂਦੀ ਹੈਗੀ, ਤੈਨੂੰ ਚਾਹ ਨਹੀਂ ਆਉਂਦੀ, ਤੈਨੂੰ ਆਹ ਨਹੀਂ ਆਉਂਦਾ, ਤੈਨੂੰ ਉਹ ਨਹੀਂ ਆਉਂਦਾ, ਗੱਲ ਹੈ ਕੋਈ ਇਹ ਦੱਸ। ਪੁੱਤ ਇਹ ਤੇਰੀ ਮਾਂ ਏ, ਤੇਰੇ ਭਲੇ ਵਾਸਤੇ ਹੀ ਕਹੂਗੀ ਤੈਨੂੰ। ਪੁੱਤ ਜਦੋਂ ਮੈਂ ਕਹਿੰਦੀ ਸੀ ਤੈਨੂੰ ਉਦੋਂ ਦਾ ਤਾਂ ਕੰਮ ਸਿੱਖਿਆ ਨਹੀਂ, ਨਾਲੇ ਤੈਨੂੰ ਪਤਾ ਸੀ ਬਗਾਨੇ ਘਰ ਜਾਣਾ। ਦੇਖੋ ਮੰਮੀ ਤੁਸੀਂ ਆ ਗਏ ਚੰਗੀ ਗੱਲ ਹੈ, ਨਾਲੇ ਮੈਂ ਇਹਨਾਂ ਨਾਲ ਨਹੀਂ ਹੁਣ ਰਹਿ ਸਕਦੀ ਹੈਗੀ, ਅਸੀਂ ਤਾਂ ਅੱਡ ਹੋਣਾ ਹੈਗਾ, ਨਾਲੇ ਬੇਬੇ ਬਾਪੂ ਨੂੰ ਮੈਂ ਰੱਖ ਸਕਦੀ ਹੈਗੀ, ਸਾਨੂੰ ਤਾਂ ਅੱਡ ਕਰ ਦਿਉ। ਉਹ ਕੁੜੀਏ ਦਿਮਾਗ ਤੋਂ ਕੰਮ ਲਏ, ਚਾਰ ਜਮਾਤਾਂ ਭਰਾਈ ਕੀ ਕਰ ਲਈ, ਤੈਨੂੰ ਛੋਟੇ ਵੱਡੇ ਦੀ ਲਿਹਾਜ਼ ਨਹੀਂ ਹੈਗੀ, ਆਹ ਤੇਰੇ ਮਾਂ ਪਿਓ ਬੈਠੇ ਦੇ, ਆਹ ਤੇਰੇ ਜੇਠ ਸਥਾਨੀ, ਚੱਲ ਮਾਫ਼ੀ ਮੰਗੇ ਰਹਿ ਤੋ, ਤੇਰੀ ਗਲਤੀ ਆ ਬਹੁਤ ਵੱਡੀ। ਕਿਉਂ ਚਾਚਾ ਜੀ, ਮੈਂ ਕਦੀ ਮਾਫ਼ੀ ਮੰਗਾਂ, ਮੈਂ ਕੋਈ ਜੁਰਮ ਕੀਤਾ ਜਾਂ ਮੈਂ ਕੋਈ ਗਲਤੀ ਕੀਤੀ ਹੈਗੀ ਵੀ ਇਹਨਾਂ ਤੋਂ ਮਾਫ਼ੀ ਮੰਗਾਂ, ਸਾਨੂੰ ਤਾਂ ਅੱਡ ਕਰ ਦਿਉ ਬਸ। ਉਹ ਪੁੱਤ ਤੂੰ ਤਾਂ ਹੁਣ ਆਈ ਹੈ ਇਸ ਘਰ 'ਚ, ਅਸੀਂ ਸਾਲਾਂ ਤੋਂ ਰਹਿ ਰਹੇ ਇਸ ਘਰ 'ਚ, ਕਦੇ ਅੱਡ ਹੋਣ ਵਾਲੀ ਗੱਲ ਨਾ ਦਿਮਾਗ 'ਚ ਵੀ ਨਹੀਂ ਆਈ ਸਾਡੇ, ਆ ਜੋੜੇ ਤੇਰੇ ਬੁਰੇ ਹੱਥ, ਇਸ ਘਰ ਨੂੰ ਘਰ ਰਹਿਣ ਦੇ। ਉਹ ਬਾਪੂ ਉਹ ਤੂੰ ਕਿਉਂ ਇੰਨਾ ਮੂਹਰੇ ਹੱਥ ਜੋੜੀ ਜਾਂਦਾ, ਜੇ ਅੱਡ ਹੁੰਦੇ ਹੋ ਜਾਣ ਦੇ, ਜੇ ਤੈਨੂੰ ਨਾਲ ਹੀ ਰੱਖਣਗੇ ਨਾ ਮੈਂ ਹੈਗਾ, ਮੈਂ ਦਿਉਂ ਤੈਨੂੰ ਰੋਟੀ, ਨਾ ਅਸੀਂ ਕਿਹੜਾ ਤੇਰੇ ਨਾਲੋਂ ਵੱਖ ਹਾਂ, ਨਾਲੇ ਅਸੀਂ ਤੁਹਾਡੇ ਨਾਲ ਹੀ ਹਾਂ। ਹਾਂ ਬਾਪੂ ਜੀ ਅਸੀਂ ਕਰਿਆ ਕਰਾਂਗੇ ਸਾਰਾ ਕੰਮ, ਕੱਪੜੇ ਲੀੜੇ ਦਾ ਸਾਰਾ ਕੰਮ ਮੈਂ ਕਰਿਆ ਕਰੂੰ, ਬੇਬੇ ਜੀ ਬਾਪੂ ਜੀ ਅਸੀਂ ਤੁਹਾਡੇ ਨਾਲ ਹੀ ਹਾਂ, ਇਹਨਾਂ ਨੂੰ ਹੋ ਲੈਣ ਤੁਹਾਡ, ਵੇਖਾਂਗੇ ਜਦੋਂ ਮੀਤੇ ਨੂੰ ਪਰੌਂਠੇ ਬਣਾ ਬਣਾ ਦਊਗੀ, ਮੇਰੀ ਗੱਲ ਸੁਣਨੀ, ਆ ਰੋਜ਼ ਰੋਜ਼ ਹੋਟਲਾਂ ਤੋਂ ਰੋਟੀਆਂ ਨਹੀਂ ਆਉਂਦੀਆਂ, ਘਰੇ ਹੀ ਬਣਾਉਣੀਆਂ ਪੈਂਦੀਆਂ, ਆਈ ਵੱਡੀ ਪੜਾਕੂ। ਤੂੰ ਤਾਂ ਨਾ ਦੀਦੀ ਚੁੱਪ ਹੀ ਕਰ ਜਾ, ਨਾਲੇ ਤੇਰਾ ਮੇਰਾ ਕੀ ਮੁਕਾਬਲਾ, ਮੈਂ ਪੜ੍ਹੀ ਲਿਖੀ ਤੂੰ ਠਹਿਰੀ ਅਨਪੜ੍ਹ ਗਵਾਰ, ਤੂੰ ਨਾ ਵੱਡੀ ਹੈ ਨਾ, ਜ਼ਿਆਦਾ ਰੋਪ ਚਾੜਨ ਦੀ ਲੋੜ ਨਹੀਂ ਹੈਗੀ ਮੇਰੇ 'ਤੇ। ਹਾਂ ਵੱਡੀ ਆਈ, ਦੇਖ ਤਾਂ ਸਹੀ ਕਿਵੇਂ ਬਸ 'ਚ ਕਰ ਰੱਖਿਆ ਬੇਬੇ ਬਾਪੂ ਨੂੰ, ਕਿਵੇਂ ਬੋਲਣ ਲੱਗੀ ਹੈ ਚੱਪਰ ਚੱਪਰ। ਉਹ ਸਾਨੂੰ ਤਾਂ ਅਨਪੜ੍ਹ ਗਵਾਰ ਹੈ, ਠੀਕ ਆ ਭਾਈ ਅਸੀਂ ਪੜ੍ਹਾਈ ਸਿਰ 'ਚ ਮਾਰਨੀ ਤੇਰੀ, ਜਦ ਬੜੇ ਛੋਟੇ ਦੀ ਜਿੱਤ ਨਹੀਂ ਕਰਨੀ, ਅਸੀਂ ਤੇਰੀ ਪੜ੍ਹਾਈ ਦਾ ਕਰਨਾ ਕੀ ਆ, ਸੱਚ ਦੱਸਾਂ ਧੀਏ
तू तो शिंदू के पैर मर गई भी नहीं या हो जू अड रूस कट के रखता कर दा तुसी क्यों दिल हौला करते हो जी जिन्नी को नू अकल वा उन्नी को ने वरत ली ओ की करी जानी है तू चार जमाता पढ़न नाल कोई बड़ा नहीं हो जाता बड़ा हुंदा बंदा अपने कम्मा नाल अपने गुणा नाल तू अड होना ना जा हो जा मैं अपना माँ प्यो नहीं छड़ सकता ना अपने भरा भाभी छड़ा जा भग जा कली देख भाई जिंदी साढ़े वालों का फिर सत श्रीकाल है जब तू किसी की मननी नहीं फिर असी उरे की करना है आके जिमें मर्जी तुसी अपना रहो चल हरनाम कुरे चलीए बथेरे फुल पुआते ने अपा नू चंगा भाई मेरे वालों सत श्रीकाल आ मैं तेन अपनी ती बना के लिया थीगा अन्ना सोना परिवार थीगा तू किसी की नहीं रखती हैगी चलो आ चलीए बापू जी बेबे जी मैनू माफ कर दो मैनू पता मैं गलत हाँ मेरे तो गलती होगी मैनू तो अपनी पढ़ाई लिखाई का हंकार हो गया सी मैनू ऐ सीगा भी मैं थोड़े सारे ते राज करूंगी राज ऐ नहीं हुंदा पुत राज हुंदा घरदिआं दे दिलां च बस के राज हुंदा पुत आए गए दी ते घरदिआं दी सेवा करके राज हुंदा भाई बड़े छोटे दा सत्कार करके राज हुंदा घरदिआं दा मन जित के ऐ नहीं राज हुंदे मैनू हुण सारी समझ आ गई है बापू जी मैनू माफ कर दो मैं तो गलती होगी देख भैने जिंदी मैं तो ना तेनू कदे पराई समझे ही नहीं जिदे दे तू इस घर च आई है ना मैं तो आपदिया निक्कियां भैणां वांगू ही समझे तेनू ये तो तू ही भैने पढ़ाई का मान जा करी जांदी सी आपदी दा मैं तो आए सी भी चल मेरे नाल रल के कम सिख लेंगी जे तेनू नहीं आउंदे सी फिर की गल चल जे हुण तू जिंदी आ तो मैं कुंजी आ आपां भैणां मिल के रहांगे हुण आ तेरियां रीलां रूलां तो नहीं रोकदे असीं बना लिया करें जो टाइम होया करूगा ओ बेबे ओ बापू चलो कर दो हुण तुसीं माफ इहनूं ये भी तो हुण अपने घर की बहू ही हैगी नाले सियाणे कहिंदे आ ना सवेर दा भुल्लिया शाम नूं घरे आ जाए उहनूं भुल्लिया नहीं कहिंदे नाले इहने जाणा कित्थे आ ये तो आपां इहनूं समझाउण वास्ते कीता सारा कुछ नहीं अपना किहड़ा दिल करदा इहनूं कुछ कहण लई चंगा भाई हुण तूं भी सियाणी बण जे आ रीलां दे नाल नाल ना रोटियां बनाउणियां भी सिख ली नाले ऐ करी आ इक दो रीलां इहनूं भी सिखिआ दी बणाउणियां मैनू माफ कर दो बेबे जी मेरे तो गलती होगी मैनू भुलेखा लग गया सी माफी तेनू मिलूगी एक शर्त ते ओ केड़ी बेबे जी तेनू सारे आले मिठियां रोटियां बनाउणियां पैणियां